जी सत श्री अकाल जी सारिਆਂ ਨੂੰ ਹੋਰ ਸਾਰੇ ਚੜ੍ਹਦੀ ਕਲਾ। ਇਹ ਅੱਜ ਭਰਾ ਉਹਨਾਂ ਨੂੰ ਮਿਲਿਆ ਅੱਜ ਪੁਰੀ ਸਾਹਿਬ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਦਿਨਾਂ ਬਾਅਦ ਮਿਲੇ ਆ। ਬੜਾ ਮਿਸ ਕਰ ਰਹੇ ਸੀ। ਖਰੋੜੇ ਸੂ ਬੜਾ ਪਲਾ ਰਹੇ ਨੇ। ਕਹਿੰਦਾ ਪੁਰੀ ਸਾਹਿਬ ਆ ਗਏ ਭੱਜ ਲਓ। ਵੀ ਚਾਰੋਂ ਲੱਤਾਂ ਤੇ ਦੋ ਤਾਂ ਲੈ ਕੇ ਜਾਣਗੇ। ਹਾਂਜੀ ਨਜੋ ਨਜੋ कुर्सी लेके ये अजी साहब जी चलो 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 चढ़ती गला ही चाहिए। तरीक आ जाएगी 5 दिसंबर 2022 ते गुलनाज देख रहे आप की कर रहे हैं। गुलनाज पा रही है शू गाजू की कर रहे हैं की कर रहे हैं की कर रहे हैं मैं की पूछे तू की कर रहे हैं नसी खेल रहे हैं। गाजू को नहीं देखा हो कैमरामैन। देखो ਇਹਨੂੰ ਕਹਿੰਦੇ ਆ ਦੇਸੀ ਜੁਗਾੜ। ਜੇ ਤੁਸੀਂ ਕਿਸੇ ਨੇ ਵੀ ਛੁਪਣਾ ਹੋਏ ਤਾਂ ਸਿਰਫ ਛੁਪ ਸਕਦੇ ਹੋ ਐਵੇਂ। ਮੈਂ ਤਾਂ ਬਹੁਤ ਗੰਦੀ ਤਰੀਕੇ ਨਾਲ ਛੁਪੀ ਹੋਈ ਹਾਂ। ਬਾਏ। तो ਹੁਣ ਅਸੀਂ ਖਾ ਰਹੇ ਹਾਂ ਫਰੂਟ ਚਾਟ। Fruta. फ्रूट चाट खाएंगी? खाएंगी? क्यों? अच्छा जी। गुलनाज डांस करोगी? पंगा पै गया एक मामा। बाय मिलते हैं फ्रूट चाट खा के। बाचो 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 ले गुलनाज का डांस देख लो तुसी थोड़े सामने पेश है। ओ एक हाथ से घंटे के हाथ से डांस हुआ। एक्सक्यूज मी तो फाइन है ना? एकदम फाइन नहीं आएगी। एक्सक्यूज मी यू आर फाइन ना? आई एम पूछिंग यू यू आर फाइन? फाइन है तू? एक मुंह के हाथ से यू आर फाइन मैडम? फाइन है तू? ਰਾਵੀ ਮਾਮੇ ਨਾਲ ਕੀ ਖੇਡਦੇ ਹੁੰਦੇ ਛੋਟੇ ਹੁੰਦੇ ਆਪਾਂ? ਵਿੱਚ ਬੋਲਾ सैंड एंड डप ਸੈਂਡ ਐਂਡ ਅਪ ਖੇਡਦੇ ਹੋਏ ਹੈ। ਉਹ ਵੀ ਆ ਗਈ। नमक मिर्ची नून पानी मैगी मैगी डाली। ਦੱਸੋ ਕਿਹੜੀ ਖੇਡ ਆ ਇਹ ਜਿਹੜੀ ਛੋਟੇ ਹੁੰਦੇ ਅਸੀਂ ਖੇਡਦੇ ਹੁੰਦੇ ਸੀ? चलो ਗੁਲਨਾਜ ਇਸ ਟਾਈਮ ਖਾਣਾ ਖਾਂਦੇ ਹੋਏ मैगी पानी ਇਹਨਾਂ ਦਾ ਕਹਿਣ ਦੀ ਲੋੜ ਹੀ ਨਹੀਂ ਉਹਦਾ ਲੱਗਿਆ ਹੁੰਦਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਏ ਸੀ ਕਾਰ ਦਿਖਾਉਣ। ਥੋੜੀ ਬ੍ਰੇਕ ਪ੍ਰੋਬਲਮ ਕਰ ਰਹੀ ਸੀ। ਪਾਣੀ ਪੂਣੀ ਲੱਗਿਆ ਸੀਗਾ ਪਰ ਆਉਂਦੇ ਨੇ ਲੈ ਕੇ ਚੈੱਕ ਕਰਦੇ ਨੇ ਕਿਉਂਕਿ ਪ੍ਰੋਬਲਮ ਤਾਂ ਨਹੀਂ ਕੋਈ ਲੰਬਾ ਸਫ਼ਰ ਹੈ। ਪਹਿਲੇ ਨੁਕਸਾਨ ਬਹੁਤ ਹੋ ਗਿਆ ਤਾਂ ਹੋਰ ਕੋਈ ਨੁਕਸਾਨ ਨਾ ਹੋਵੇ ਇਸ ਲਈ ਥੋੜੀ ਗੱਡੀ ਦੇ ਹੱਥ ਮਰਾਇਆ ਹੋਵੇ ਤਾਂ ਵਧੀਆ ਰਹਿੰਦਾ। ਬਾਕੀ ਦੇਖਦੇ ਹਾਂ। ਸੋ ਗੱਡੀ ਠੀਕ ਕਰਾ ਲਈ ਆ ਤੇ ਠੀਕ ਨੇ ਲੈਦਰ। ਬਾਕੀ ਕੋਈ ਪ੍ਰੋਬਲਮ ਨਹੀਂ। ਪਾਣੀ ਪੂਣੀ ਕਰਕੇ ਕਹਿੰਦੇ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਮਹੀਨਾ ਖੜੀ ਦੀ ਹੈ ਗੱਡੀ ਘਰੇ। ਉਹ ਸਾਡਾ ਗੁੰਨੂ ਬੈਠਾ ਆਰਾਮ ਨਾਲ ਨਜ਼ਾਰੇ ਲੈਂਦਾ। ਆ ਪੁੱਤ ਪਾਪਾ ਦੀਦੀ ਕਿੱਥੇ ਆ? ਦੀਦੀ ਦੀਦੀ। ਤੇ ਅਸੀਂ ਹੁਣ ਚੱਲੇ ਜੰਗਲਾਂ ਲਾਉਣ ਕਾਰ ਤੇ ਕਿਉਂਕਿ ਜੰਗਲੇ ਦਾ ਥੋੜਾ ਜਿਹਾ ਸਮਾਨ ਸਮੂਨ ਉੱਪਰ ਰੱਖ ਲਾਂਗੇ ਤੇ ਖਾਣ ਪੀਣ ਦਾ ਪਿੱਛੇ ਰੱਖ ਲਾਂਗੇ। ਸਟੋਵ ਵਗੈਰਾ ਹੋ ਗਿਆ। ਬਾਕੀ ਖਰਚਾ ਤਾਂ ਐਤਕੀ ਕਾਫੀ ਹੋਣਾ।
ਜਿਹੜਾ ਅਸੀਂ ਸੋਚਦੇ ਵੀ ਇੰਨਾ ਸਾਡੇ ਕੋਲ ਹੈ ਨਹੀਂ ਗੁੰਜਾਇਸ਼, ਚਲੋ ਕੋਈ ਨਹੀਂ ਕਰੀ ਜਾਂਦਾ ਬਾਬਾ ਕਰੂਗਾ ਆਪਣੇ ਆਪ ਲਈ ਹੈਗਾ। ਚਲੋ 10 ਤਾਂ ਦੇ ਪਤੰਦਰਾ ਉੱਥੇ ਖੜ ਗਿਆ। ਕੀ ਕਹਿੰਦੇ ਮਿਲ ਜੂ ਫਿਰ 10 ਚਲੋ ਲਵਾ ਲਓ। ਹਾਂ ਚਲੋ ਚਲੀਏ ਆਪਾਂ ਬਾਹਰ ਆ ਜਾਓ। ਚਲੋ ਕਰੋ ਕਿੱਥੇ ਪਾਪਾ ਕਿੱਥੇ ਪੀ ਅੱਛਾ ਟ੍ਰੇਨ ਜਾਂਦੀ ਆ ਕਿਵੇਂ ਕਰਦੇ ਜੀ ਇੱਧਰ ਕਰਕੇ ਦਿਖਾਓ ਮੇਰੇ ਕੰਨੀ ਪਾਪਾ ਕੰਨੀ ਮੂੰਹ ਕਰਿਓ ਕਿਵੇਂ ਕਰਦੀ ਸੀ ਪੀ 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 ਤਾਂ ਮਾਮਾ ਆ ਗਿਆ ਹੈਪੀ ਆ ਗਿਆ। ਪੈਰੇਜ ਫਿੱਟ ਹੋ ਰਿਹਾ ਹੌਲੀ ਹੌਲੀ 1500 ਰੁਪਏ ਦਾ ਗਿਆ ਵਿੱਚ ਹੀ ਫਿਟਿੰਗ। ਇਹ ਹੈਗੇ ਨੇ ਗ੍ਰੀਨ ਆਟੋ ਇੰਡਸਟਰੀ ਬੱਸ ਸਟੈਂਡ ਰੋਡ। ਲੱਗਾ ਬਾਬਾ ਜੀ ਦਾ ਪੂਰਾ ਜ਼ੋਰ ਹੁੰਦਾ ਹਿਲਦਾ ਝੂੜਾ ਨਹੀਂ ਕੋਈ ਸਮਾਨ ਦਾ ਨਹੀਂ ਜੀ ਓਕੇ ਜੀ ਟ੍ਰੇਨ ਕਿੱਥੇ ਆ ਕਿੱਥੇ ਪਈ ਕਿੱਥੇ ਟ੍ਰੇਨ ਕਿੱਥੇ ਆ ਕੋਲਾ ਜਾਂਦਾ ਕੋਲਾ ਇਹ। ਸੋ ਇਹ ਆਪਾਂ ਨੇ ਲਵਾ ਰਹੇ ਹਾਂ ਸਟੀਅਰਿੰਗ ਦਾ ਮਿਨੀ ਪਾਵਰ ਹੈਂਡਲ ਆਈਪੌਡ ਦਾ। ਇਹ ਫਾਇਦਾ ਤਾਂ ਹੁੰਦਾ ਹੀ ਹੈ ਨਾ ਵੈਸੇ। ਹਾਂ ਜੀ ਹਾਂ ਸਟੀਅਰਿੰਗ ਪਾਵਰ ਹੈ ਨਾਲੇ ਗੈਲਰੀ ਦਿੱਤੀ ਹੈ ਜੀ ਤੇ ਨਾਲ ਨਿਕਲੀ ਪਊਗੀ ਕੱਢਣੀ ਪਊਗੀ ਲਾਉਣਾ ਨਾ। ਹਾਂ ਇਹ ਟਾਈਟ ਰੱਖਣ ਵਾਸਤੇ ਦਿੱਤੀ ਹੈ ਮੇਰਾ ਥੋੜਾ ਥੱਲੇ ਪਊਗਾ ਥੱਲੇ ਥੱਲੇ ਪਊ ਹੁੰਦੇ ਥੋੜੇ ਥੱਲੇ ਥੱਲੇ ਕਰ ਉਹ ਥੱਲੇ। We are doing some. Bye. ਸੋ ਰਾਤ ਕਾਫੀ ਹੋ ਗਈ ਚੋ ਮਿਲਦੇ ਹਾਂ ਹੁਣ ਗੁੱਡ ਨਾਈਟ ਤੇ ਸਵੇਰੇ ਗੱਲ ਕਰਾਂਗੇ।